ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੇਖਾਂਗੇ ਕੁਝ ਕਨੈਕਟਰਸ ਜੋ ਕਿ ਆਪਾਂ ਸ਼ੁਰੂਆਤ ਦੇ ਤੌਰ 'ਤੇ ਯੂਜ਼ ਕਰ ਸਕਦੇ ਹਾਂ। ਪਹਿਲੀ ਐਗਜ਼ਾਮਪਲ ਆਪਣੇ ਕੋਲ ਹੈਗੀ ਆ para empezar veremos España, luego París y así continuaremos con nuestro viaje। ਸ਼ੁਰੂਆਤ ਵਿੱਚ ਆਪਾਂ ਸਪੇਨ ਦੇਖਾਂਗੇ, ਫਿਰ ਪੈਰਿਸ ਅਤੇ ਇੱਦਾਂ ਹੀ ਆਪਾਂ ਆਪਣਾ ਸਫ਼ਰ ਜਾਰੀ ਰੱਖਾਂਗੇ, ਆਪਣਾ ਟ੍ਰਿਪ ਜਾਰੀ ਰੱਖਾਂਗੇ। para empezar ਫੋਰ ਸਟਾਰਟਿੰਗ ਆਪਾਂ ਕਹਿ ਸਕਦੇ ਹਾਂ ਸ਼ੁਰੂਆਤ, ਹੈ ਨਾ। ਦੂਸਰੀ ਐਗਜ਼ਾਮਪਲ ਆਪਣੇ ਕੋਲ ਹੈਗੀ ਆ para empezar a trabajar tienes que tener 16 años। ਕੰਮ ਦੀ ਸ਼ੁਰੂਆਤ ਕਰਨ ਲਈ ਤੁਹਾਡੀ ਉਮਰ 16 ਸਾਲ ਹੋਣੀ ਚਾਹੀਦੀ ਆ। para aprender español en primer lugar vamos a estudiar los verbos। ਸਪੇਨਿਸ਼ ਸਿੱਖਣ ਲਈ ਸਭ ਤੋਂ ਪਹਿਲਾਂ ਆਪਾਂ ਬੇਰਬੋਸ ਪੜ੍ਹਾਂਗੇ। A continuación os voy a explicar una historia। ਨੈਕਸਟ ਮੈਂ ਤੁਹਾਨੂੰ ਇੱਕ ਸਟੋਰੀ ਦੱਸਾਂਗੀ। Antes de nada os quiero agradecer a todos los que estáis mirando el vídeo। ਕਿਸੇ ਵੀ ਚੀਜ਼ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਦਾ ਸ਼ੁਕਰਗੁਜ਼ਾਰ ਕਰਨਾ ਚਾਹੁੰਦੀ ਹਾਂ, ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜੋ ਇਹ ਵੀਡੀਓ ਦੇਖ ਰਹੇ ਆ। ਸੋ ਇਹ ਆਪਣੇ ਕੋਲ ਕਹਿ ਲਓ ਕਿ ਕਨੈਕਟਰਸ ਆ ਜਿਹੜੇ ਆਪਾਂ ਇੰਟਰੋਡਕਸ਼ਨ ਲਈ ਯੂਜ਼ ਕਰ ਸਕਦੇ ਹਾਂ, ਖਾਸ ਕਰ ਜੇ ਤੁਸੀਂ ਕੋਈ ਰਾਈਟਿੰਗ ਲਿਖ ਰਹੇ ਆ ਤਾਂ, ਜਿੱਦਾਂ ਕਿ ਦਿਲ ਆ ਦੋਸਤ ਦੀ ਜਾਂ ਦਿਲ ਬੇਊਨੋ ਦੀ। ਤੁਹਾਡੇ ਕੋਲ ਬਹੁਤ ਹੀ ਵਧੀਆ ਕਨੈਕਟਰਸ ਆਏ, ਦੁਬਾਰਾ ਦੇਖ ਲੈਂਦੇ ਆਪਾਂ ਇਹਨਾਂ ਨੂੰ। En primer lugar, para empezar, a continuación, antes de nada,